ਇਹ ਆਪਾਂ ਤਾਂ ਇਹੀ ਗੱਲ ਨੇ ਜੀ। ਹੁਣ ਵੇਖੋ 20-25 ਲੱਖ ਰੁਪਈਆ ਲਾ ਕੇ ਬਾਹਰ ਜਾ ਰਹੇ ਨੇ, ਬਾਹਰ ਕੀ ਤੂਤ ਲਾਇਆ। ਸਾਰਿਆਂ ਦਾ ਕੰਮ ਚੱਲਦਾ ਉੱਥੇ, ਉੱਥੇ ਕੰਮ ਸਾਰਿਆਂ ਦਾ ਨਹੀਂ ਚੱਲਦਾ, ਵਾਪਸ ਵੀ ਆਈ ਜਾਂਦੇ ਨਾ। ਆ ਜਿਵੇਂ ਮੰਨ ਕੇ ਚੱਲੋ, ਆ ਬਹਿਣਾ ਹੈ, ਇਹ ਬਹਿਣਾ ਤੇ ਲਾ ਲਓ 5 ਪਾੜ ਲਓ, 8 ਪਾ ਲਓ, 10 ਪਲਾਟ ਪਾ ਲਓ। ਇਹ ਉਹ ਜਿੰਨੀਆਂ ਪਾੜ ਲਓਗੇ ਉਨੇ ਲੱਖ ਦੀਆਂ ਹੀ। ਹੁਣ ਆਪਣਾ ਕੰਮ ਇੱਕ ਤੋਂ ਸਟਾਰਟ ਹੋਇਆ। ਜੇ ਹੁਣ ਆਖੇ ਵੀ ਇੱਕੇ ਦਮ ਹੀ 20 ਬਣਨਗੀਆਂ ਜਾਂ 30 ਬਣਨਗੀਆਂ, ਨਹੀਂ ਵੱਜਦੀਆਂ। ਆਪਦਾ ਕੰਮ ਚਲਾ ਲਓ, ਤਰੀਕੇ ਨਾਲ ਚਲਾ ਲਓ, ਹਿਸਾਬ ਨਾਲ ਚਲਾ ਲਓ। ਬਾਹਰ ਜਾਇਜ਼ ਕੀ ਹੈ? ਕੋਈ ਦਮ ਨਹੀਂ ਬਾਹਰ ਜਾਇਜ਼। ਇੱਥੇ ਆਪਦਾ ਕੰਮ ਚਲਾ ਲਓ, ਜਿਹੜਾ ਮਰਜ਼ੀ ਧੰਦਾ ਚਲਾ ਲਓ। ਜੇ ਚਬਾਈ ਵਾਲਾ ਨਹੀਂ ਹੈ ਕੋਈ ਤਾਂ ਬੈਠਾਂ ਪਾੜ ਲਓ, 10 ਪਾੜ ਲਾ, 5 ਪਾੜ ਲਾ, 8 ਪਾੜ ਲਾ, ਉਹਨੇ ਲੱਖ ਦੀਆਂ ਹੀ।